ਸਤਿ ਸ਼੍ਰੀ ਅਕਾਲ। ਵਰਡ ਨਿਊਜ਼ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਨਾਲ ਰਮਨ ਬਾਸ਼ਵਾ। ਖਬਰਾਂ ਦਾ ਵਿਸਥਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਦੇ ਇਲਨੋਏ ਸੂਬੇ ਵਿੱਚ ਅਪ੍ਰੈਲ ਮਹੀਨਾ ਸਿੱਖ ਜਾਗਰੂਕਤਾ ਮਹੀਨੇ ਵਜੋਂ ਮਨਾਉਣ ਦੀ ਮਿਲੀ ਮਾਨਤਾ। ਅਪ੍ਰੈਲ ਮਹੀਨੇ ਨੂੰ ਮਾਨਤਾ ਦੇਣ ਦੇ ਪ੍ਰਸਤਾਵ ਵਜੋਂ ਸੰਸਦੀ ਰਿਕਾਰਡ ਵਿੱਚ ਕੀਤਾ ਗਿਆ ਸ਼ਾਮਿਲ। ਅਮਰੀਕਾ ਵਿੱਚ ਡੈਰਿਕ ਚੌਬੀ ਨੂੰ ਜਾਰਜ ਦੇ ਕਤਲ ਕੇਸ ਵਿੱਚ ਸਜ਼ਾ ਤੋਂ 25 ਮਿੰਟ ਬਾਅਦ ਇੱਕ ਹੋਰ ਬਲੈਕ ਲੜਕੀ ਨੂੰ ਪੁਲਿਸ ਨੇ ਮਾਰੀ ਗੋਲੀ। ਗੋਲੀਬਾਰੀ ਵਿੱਚ ਮਰਨ ਵਾਲੀ ਲੜਕੀ ਦੀ ਪਛਾਣ ਮੈਕੀਆ ਬ੍ਰਾਇੰਟ ਵਜੋਂ ਹੋਈ। ਪਬਲਿਕ ਸੇਫਟੀ ਵਿਭਾਗ ਦੇ ਡਾਇਰੈਕਟਰ ਨੇਟ ਪੇਟਸ ਨੇ ਬੱਚੀ ਦੇ ਪਰਿਵਾਰ ਨਾਲ ਕੀਤਾ ਦੁੱਖ ਪ੍ਰਗਟ। ਭਾਰਤ ਵਿੱਚ ਬੀਤੇ ਦਿਨ 3 ਲੱਖ ਦੇ ਕਰੀਬ ਕੋਰੋਨਾ ਲਾਗ ਦੇ ਨਵੇਂ ਮਾਮਲੇ ਦਰਜ। ਭਾਰਤ ਤੋਂ ਆਉਣ ਵਾਲੇ ਸੈਲਾਨੀਆਂ ਦੀ ਐਂਟਰੀ ਤੇ ਫਰਾਂਸ ਨੇ ਲਗਾਈ ਰੋਕ। ਨਵੀਆਂ ਪਾਬੰਦੀਆਂ ਸ਼ਨੀਵਾਰ ਤੋਂ ਲਾਗੂ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਟੀਕਾਕਰਨ ਅਭਿਆਨ ਬਾਰੇ ਵਿਚਾਰ ਵਟਾਂਦਰਾ। ਫਾਰਮਾਸਿਸਟਾਂ ਨਾਲ ਇੱਕ ਵਰਚੁਅਲ ਮੀਟਿੰਗ ਵਿੱਚ ਲਿਆ ਹਿੱਸਾ। ਕੋਵਿਡ-19 ਵੈਕਸੀਨ ਵੰਡ ਅਤੇ ਰੋਲ ਆਊਟ ਦੀ ਸਥਿਤੀ ਦਾ ਲਿਆ ਜਾਇਜ਼ਾ। ਤੇ ਪਾਕਿਸਤਾਨ ਦੇ ਇੱਕ ਵੱਡੇ ਹੋਟਲ ਵਿੱਚ ਧਮਾਕਾ, 5 ਲੋਕਾਂ ਦੀ ਮੌਤ, 33 ਜ਼ਖਮੀ। ਧਮਾਕੇ ਦੇ ਕਾਰਨਾਂ ਦੀ ਕੀਤੀ ਜਾ ਰਹੀ ਹੈ ਜਾਂਚ। ਤੇ ਬੁਲੇਟਿਨ ਦਾ ਆਗਾਜ਼ ਕਰ ਲੈਂਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਰੀਕਾ ਦੀ, ਜਿੱਥੇ ਭਾਰਤੀ ਅਮਰੀਕੀ ਸੰਸਦ ਮੈਂਬਰ ਰਾਜਾ ਕ੍ਰਿਸ਼ਨਾ ਮੂਰਤੀ ਦੇ ਆਪਣੇ ਰਾਜ ਇਲਨੋਏ ਵਿੱਚ ਅਪ੍ਰੈਲ ਨੂੰ ਸਿੱਖ ਸ਼ਲਾਘਾ ਅਤੇ ਜਾਗਰੂਕਤਾ ਮਹੀਨੇ ਵਜੋਂ ਮਾਨਤਾ ਦੇਣ ਦੇ ਪ੍ਰਸਤਾਵ ਨੂੰ ਸੰਸਦੀ ਰਿਕਾਰਡ ਵਿੱਚ ਸ਼ਾਮਿਲ ਕਰ ਲਿਆ। ਇਸ ਮਹਾਨਤਾ ਦੇ ਮਹੱਤਵ ਨੂੰ ਦੱਸਦੇ ਹੋਏ ਰਾਜਾ ਕ੍ਰਿਸ਼ਨਾ ਮੂਰਤੀ ਨੇ ਕਿਹਾ ਕਿ ਸਿੱਖ ਅਮਰੀਕੀਆਂ ਫਿਰਕਿਆਂ ਦੇ ਖਿਲਾਫ ਨਸਲੀ ਅਤੇ ਹਿੰਸਕ ਕਾਰਵਾਈਆਂ ਵਧਦੀਆਂ ਜਾ ਰਹੀਆਂ ਨੇ। ਕ੍ਰਿਸ਼ਨਾ ਮੂਰਤੀ ਨੇ ਕਾਂਗਰਸ ਰਿਕਾਰਡ ਵਿੱਚ ਦਰਜ ਕੀਤੇ ਗਏ ਬਿਆਨ ਵਿੱਚ ਕਿਹਾ ਕਿ ਸਿੱਖ ਅਮਰੀਕੀਆਂ ਖਿਲਾਫ ਜ਼ੁਲਮਾਂ, ਹਿੰਸਕ ਕਾਰਵਾਈਆਂ ਨੂੰ ਦੇਖਦੇ ਹੋਏ ਇਹ ਮਾਨਤਾ ਸਮੇਂ ਤੋਂ ਦਿੱਤੀ ਜਾ ਰਹੀ ਹੈ। ਹਿੰਸਾ ਦੀ ਸਭ ਤੋਂ ਪਹਿਲੀ ਘਟਨਾ ਹਾਲ ਹੀ ਵਿੱਚ 15 ਅਪ੍ਰੈਲ ਨੂੰ ਇੰਡੀਆਨਾ ਪੁਲਿਸ ਸਥਿਤ ਫੈਡਰਲ ਐਕਸਪ੍ਰੈਸ ਕੇਂਦਰ ਵਿੱਚ ਹੋਈ, ਜਿਸ ਵਿੱਚ 3 ਔਰਤਾਂ ਸਮੇਤ 4 ਸਿੱਖਾਂ ਦੀ ਮੌਤ ਹੋ ਗਈ ਸੀ। ਉਨ੍ਹਾਂ ਕਿਹਾ ਕਿ ਸਿੱਖ ਧਰਮ ਨੂੰ ਮੰਨਣ ਵਾਲੇ ਪਹਿਲੇ ਵਿਅਕਤੀ 125 ਸਾਲ ਪਹਿਲਾਂ ਅਮਰੀਕਾ ਆਏ ਸਨ। ਉਨ੍ਹਾਂ ਕੈਲੀਫੋਰਨੀਆ ਦੇ ਖੇਤਾਂ ਵਿੱਚ ਅਤੇ ਵਾਸ਼ਿੰਗਟਨ ਵਿੱਚ ਲੱਕੜ ਦੀਆਂ ਮਿਲਾਂ ਵਿੱਚ ਕੰਮ ਕੀਤਾ। ਭੇਦਭਾਵ ਚੱਲਣ ਦੇ ਬਾਵਜੂਦ ਇਨ੍ਹਾਂ ਦੇਸ਼ ਭਗਤ ਸਿੱਖ ਅਮਰੀਕੀਆਂ ਨੇ ਲਗਨ ਦਿਖਾਈ ਅਤੇ ਨਾਗਰਿਕ ਜੀਵਨ ਵਿੱਚ ਹਿੱਸਾ ਲਿਆ। ਬਾਈਡਨ ਪ੍ਰਸ਼ਾਸਨ ਵਿੱਚ ਉੱਚੇ ਅਹੁਦੇ ਤੇ ਇੱਕ ਹੋਰ ਭਾਰਤੀ ਮੂਲ ਦਾ ਨਾਗਰਿਕ ਚੁਣਿਆ ਗਿਆ ਹੈ। ਓਬਾਮਾ ਪ੍ਰਸ਼ਾਸਨ ਦੌਰਾਨ ਜਸਟਿਸ ਵਿਭਾਗ ਵਿੱਚ ਆਪਣੀ ਸੇਵਾ ਦੇ ਚੁੱਕੀ ਭਾਰਤੀ ਮੂਲ ਦੀ ਵਨੀਤਾ ਗੁਪਤਾ ਨੂੰ ਐਸੋਸੀਏਟ ਅਟਾਰਨੀ ਜਨਰਲ ਨਿਯੁਕਤ ਕੀਤਾ ਗਿਆ ਹੈ। ਉਨ੍ਹਾਂ ਦੇ ਨਾਮ ਤੇ ਅਮਰੀਕੀ ਸੈਨੇਟ ਵਿੱਚ ਸਥਾਨਕ ਸਮੇਂ ਮੁਤਾਬਿਕ ਬੁੱਧਵਾਰ ਨੂੰ ਮੋਹਰ ਲਗਾਈ ਗਈ ਹੈ। ਇੱਥੇ ਦੱਸ ਦਈਏ ਕਿ ਇਸ ਅਹੁਦੇ ਤੇ ਨਿਯੁਕਤ ਹੋਣ ਵਾਲੀ ਪਹਿਲੀ ਭਾਰਤੀ ਮੂਲ ਦੀ ਨਾਗਰਿਕ ਹੋਣ ਦਾ ਸਨਮਾਨ ਵੀ ਵਨੀਤਾ ਨੂੰ ਹੀ ਮਿਲਿਆ ਹੈ। CNN ਮੁਤਾਬਿਕ ਵਨੀਤਾ ਗੁਪਤਾ ਦੇ ਨਾਮ ਤੇ ਸੈਨੇਟ ਵਿੱਚ VOTING ਹੋਈ ਅਤੇ 51 ਤੋਂ 49 ਦੇ ਅੰਤਰ ਨਾਲ ਉਨ੍ਹਾਂ ਦੇ ਨਾਮ ਨੂੰ ਮਨਜ਼ੂਰੀ ਮਿਲੀ ਹੈ। ਅਮਰੀਕਾ ਦੇ ਕੋਲੰਬਸ ਵਿੱਚ ਵੱਡੀ ਖਬਰ ਆ ਰਹੀ ਹੈ, ਜਿੱਥੇ ਪੁਲਿਸ ਨੇ ਇੱਕ ਕਾਲੀ ਲੜਕੀ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਇਹ ਘਟਨਾ ਉਸ ਸਮੇਂ ਵਾਪਰੀ ਹੈ ਜਦੋਂ ਡੈਰਿਕ ਚੌਬੀ ਨੂੰ ਇੱਕ ਕਾਲੇ ਅਮਰੀਕੀ ਨਾਗਰਿਕ ਜਾਰਜ ਫਲਾਇਡ ਦੀ ਹੱਤਿਆ ਦੇ ਕੇਸ ਵਿੱਚ ਦੋਸ਼ੀ ਠਹਿਰਾਇਆ ਗਿਆ ਹੈ। ਇਹ ਦੱਸ ਦਈਏ ਕਿ ਕੋਲੰਬਸ ਦੇ ਓਹੀਓ ਵਿੱਚ ਪੁਲਿਸ ਨੂੰ ਚਾਕੂਬਾਜ਼ੀ ਦੀ ਘਟਨਾ ਬਾਰੇ ਜਾਣਕਾਰੀ ਮਿਲੀ ਹੈ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਲੜਕੀ ਨੂੰ ਗੋਲੀ ਮਾਰ ਦਿੱਤੀ। ਕੋਲੰਬਸ ਡਿਸਪੈਚ ਦੀ ਖਬਰ ਮੁਤਾਬਿਕ ਅਧਿਕਾਰੀਆਂ ਨੂੰ ਫੋਨ ਤੇ ਚਾਕੂ ਮਾਰਨ ਦੀ ਘਟਨਾ ਦੀ ਜਾਣਕਾਰੀ ਦਿੱਤੀ ਗਈ। ਮੌਕੇ ਤੇ ਪਹੁੰਚੀ ਪੁਲਿਸ ਨੇ ਸ਼ਾਮ 5 ਵਜੇ ਲੜਕੀ ਨੂੰ ਗੋਲੀ ਮਾਰ ਦਿੱਤੀ। ਡਿਸਪੈਚ ਦੀ ਖਬਰ ਮੁਤਾਬਿਕ ਫੋਨ ਕਰਨ ਵਾਲੇ ਨੇ ਦੱਸਿਆ ਕਿ ਇੱਕ ਔਰਤ ਉਸ ਨੂੰ ਚਾਕੂ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ। ਅਜੇ ਤੱਕ ਇਹ ਸਪਸ਼ਟ ਨਹੀਂ ਹੋ ਪਾਇਆ ਕਿ ਪੁਲਿਸ ਨੇ ਲੜਕੀ ਨੂੰ ਕਿਉਂ ਗੋਲੀ ਮਾਰੀ। ਇਸ ਘਟਨਾ ਵਿੱਚ ਹੋਰ ਕੋਈ ਜ਼ਖਮੀ ਨਹੀਂ ਹੋਇਆ ਸੀ। ਅਪਰਾਧਿਕ ਜਾਂਚ ਬਿਊਰੋ ਘਟਨਾ ਦੇ ਅਪਰਾਧੀ ਦੀ ਜਾਂਚ ਕਰ ਰਿਹਾ ਹੈ। ਉਨ੍ਹਾਂ ਕਿਹਾ ਕਿ ਪੜਤਾਲ ਦੇ ਨਤੀਜਿਆਂ ਦੇ ਆਧਾਰ ਤੇ ਡਿਵੀਜ਼ਨਲ ਪੁਲਿਸ ਘਟਨਾ ਵਾਲੀ ਥਾਂ ਤੇ ਮੌਜੂਦ ਸਾਰੇ ਅਧਿਕਾਰੀਆਂ ਤੇ ਕਾਰਵਾਈ ਦੀ ਸਮੀਖਿਆ ਕਰੇਗੀ। ਦੁਨੀਆ ਭਰ ਦੇ ਦੇਸ਼ਾਂ ਨਾਲ ਉਲਝੇ ਚੀਨ ਨੂੰ ਹੁਣ ਆਸਟ੍ਰੇਲੀਆ ਨੇ ਸਬਕ ਸਿਖਾਇਆ। ਪ੍ਰਧਾਨ ਮੰਤਰੀ ਸਕਾਟ ਮੋਰਿਸਨ ਦੀ ਕੈਬਨਿਟ ਨੇ ਰਾਸ਼ਟਰੀ ਸੁਰੱਖਿਆ ਨੂੰ ਧਿਆਨ ਵਿੱਚ ਰੱਖ ਕੇ ਚੀਨ ਦੇ ਅਭਿਲਾਸ਼ੀ ਬੈਲਟ ਐਂਡ ਰੋਡ ਇਨੀਸ਼ੀਏਟਿਵ ਦੇ 2 ਸਮਝੌਤੇ ਰੱਦ ਕਰ ਦਿੱਤੇ ਨੇ। ਜਿਹੜੇ 2 ਸਮਝੌਤੇ ਰੱਦ ਕੀਤੇ ਗਏ ਨੇ, ਉਨ੍ਹਾਂ ਵਿੱਚ ਚੀਨੀ ਕੰਪਨੀਆਂ ਆਸਟ੍ਰੇਲੀਆ ਦੇ ਵਿਕਟੋਰੀਆ ਸੂਬੇ ਵਿੱਚ 2 ਬਿਲਡਿੰਗਾਂ ਦੇ ਬੁਨਿਆਦੀ ਢਾਂਚੇ ਤਿਆਰ ਕਰਨ ਵਾਲੀਆਂ ਸਨ। ਆਸਟ੍ਰੇਲੀਆ ਦੇ ਵਿਦੇਸ਼ ਮੰਤਰੀ ਮੌਰਿਸ ਪਾਇਨੇ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਸਮਝੌਤਾ ਚੀਨ ਨਾਲ 2018 ਤੇ 19 ਵਿੱਚ ਕੀਤਾ ਗਿਆ ਸੀ। ਅਸੀਂ ਨਵੇਂ ਰਾਸ਼ਟਰੀ ਸੁਰੱਖਿਆ ਕਾਨੂੰਨ ਦੇ ਤਹਿਤ ਚੀਨ ਦੇ ਇਸ ਅਭਿਲਾਸ਼ੀ ਪ੍ਰੋਜੈਕਟ ਨੂੰ ਰੱਦ ਕਰਨ ਦਾ ਫੈਸਲਾ ਲੈ ਰਹੇ ਹਾਂ। ਉਨ੍ਹਾਂ ਦੱਸਿਆ ਕਿ ਨਵਾਂ ਕਾਨੂੰਨ ਸੰਘੀ ਸਰਕਾਰ ਨੂੰ ਹੇਠਲੇ ਪ੍ਰਬੰਧਕ ਪੱਧਰ ਤੇ ਕੀਤੇ ਗਏ ਉਨ੍ਹਾਂ ਅੰਤਰਰਾਸ਼ਟਰੀ ਸਮਝੌਤਿਆਂ ਦੀ ਅਣਦੇਖੀ ਕਰਨ ਦੀਆਂ ਸ਼ਕਤੀਆਂ ਪ੍ਰਦਾਨ ਕਰਦਾ ਹੈ ਜੋ ਰਾਸ਼ਟਰ ਹਿੱਤ ਦੀ ਉਲੰਘਣਾ ਕਰਦੀਆਂ ਨੇ। ਪਾਕਿਸਤਾਨ ਤੋਂ ਵੱਡੀ ਖਬਰ ਆ ਰਹੀ ਹੈ। ਪਾਕਿਸਤਾਨ ਦੇ ਬਲੋਚਿਸਤਾਨ ਸੂਬੇ ਵਿੱਚ ਰਾਜਧਾਨੀ ਕੁਵੇਟਾ ਵਿੱਚ ਹੋਏ ਇੱਕ ਧਮਾਕੇ ਵਿੱਚ 5 ਲੋਕਾਂ ਦੀ ਮੌਤ ਹੋ ਗਈ, ਜਦਕਿ 33 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਿਕ ਮੌਕੇ ਤੇ ਪਹੁੰਚੀ ਐਂਬੂਲੈਂਸ ਵੱਲੋਂ ਉਨ੍ਹਾਂ ਨੂੰ ਨੇੜੇ ਦੇ ਇੱਕ ਹਸਪਤਾਲ ਲਿਜਾਇਆ ਗਿਆ। ਜ਼ਖਮੀਆਂ ਵਿੱਚੋਂ 2 ਲੋਕਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪਾਕਿਸਤਾਨ ਦੀ ਇੱਕ ਵੈਬਸਾਈਟ ਮੁਤਾਬਿਕ ਕੁਵੇਟਾ ਦੇ ਸੈਰਨਾ ਹੋਟਲ ਦੀ ਪਾਰਕਿੰਗ ਵਿੱਚ ਬੁੱਧਵਾਰ ਰਾਤ ਕਰੀਬ 11:30 ਵਜੇ ਧਮਾਕਾ ਹੋਇਆ। ਧਮਾਕੇ ਤੋਂ ਬਾਅਦ ਹੋਟਲ ਨੂੰ ਸੁਰੱਖਿਆ ਕਰਮੀਆਂ ਨੇ ਆਪਣੇ ਘੇਰੇ ਵਿੱਚ ਲੈ ਲਿਆ। ਕਾਊਂਟਰ ਟੈਰਰਿਜ਼ਮ ਡਿਪਾਰਟਮੈਂਟ ਦੀ ਟੀਮ ਵੀ ਇੱਥੇ ਪਹੁੰਚ ਗਈ ਹੈ ਤੇ ਧਮਾਕੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਧਮਾਕੇ ਤੋਂ ਬਾਅਦ ਜਿਹੜੀ ਵੀਡੀਓ ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹਨਾਂ ਵਿੱਚ ਦਿਖ ਰਿਹਾ ਕਿ ਬਲਾਸਟ ਕਾਫੀ ਜ਼ੋਰਦਾਰ ਸੀ। ਧਮਾਕੇ ਹੋਣ ਨਾਲ ਇਸ ਦੀਆਂ ਲਪਟਾਂ ਦੂਰ-ਦੂਰ ਤੱਕ ਉੱਪਰ ਉੱਡਦੀਆਂ ਦਿਖੀਆਂ ਗਈਆਂ। ਸੈਰੇਨਾ ਹੋਟਲ ਕੋਇਰਾ ਦਾ ਸਭ ਤੋਂ ਆਲੀਸ਼ਾਨ ਹੋਟਲ ਮੰਨਿਆ ਜਾਂਦਾ ਹੈ। ਭਾਰਤ ਵਿੱਚ ਇੱਕ ਵਾਰ ਫਿਰ ਤੋਂ ਕੋਰੋਨਾ ਬਲਾਸਟ ਹੋਇਆ ਹੈ। ਬੀਤੇ ਦਿਨ 3 ਲੱਖ ਦੇ ਕਰੀਬ ਲਾਗ ਦੇ ਨਵੇਂ ਮਾਮਲੇ ਦਰਜ ਕੀਤੇ ਗਏ ਨੇ। ਹਾਲਾਤ ਬੇहद ਚਿੰਤਾਜਨਕ ਤੇ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ। ਅਜੇ ਵਿੱਚ ਕਈ ਦੇਸ਼ਾਂ ਨੇ ਭਾਰਤ ਤੋਂ ਆਉਣ ਵਾਲੇ ਯਾਤਰੀਆਂ ਦੇ ਦਾਖਲੇ ਤੇ ਪਾਬੰਦੀਆਂ ਲਗਾ ਦਿੱਤੀਆਂ ਨੇ। ਇਸ ਲੜੀ ਵਿੱਚ ਹੁਣ ਫਰਾਂਸ ਵੀ ਭਾਰਤ ਤੋਂ ਆਉਣ ਵਾਲੇ ਸੈਲਾਨੀਆਂ ਤੇ ਨਵੀਆਂ ਪਾਬੰਦੀਆਂ ਲਗਾਉਣ ਜਾ ਰਿਹਾ ਹੈ ਤਾਂ ਕਿ ਕੋਰੋਨਾ ਵਾਇਰਸ ਫੈਲਣ ਤੋਂ ਰੋਕਿਆ ਜਾ ਸਕੇ। ਇਸ ਤੋਂ ਪਹਿਲਾਂ ਬ੍ਰਾਜ਼ੀਲ, ਅਰਜਨਟੀਨਾ ਤੇ ਚਿਲੀ ਤੋਂ ਆਉਣ ਵਾਲੇ ਸੈਲਾਨੀਆਂ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ। ਭਾਰਤੀ ਸੈਲਾਨੀਆਂ ਦੀ ਐਂਟਰੀ ਤੇ ਸ਼ਨੀਵਾਰ ਤੋਂ ਨਵੀਆਂ ਪਾਬੰਦੀਆਂ ਲਾਗੂ ਹੋ ਜਾਣਗੀਆਂ। ਸਰਕਾਰ ਦੇ ਬੁਲਾਰੇ ਗੈਬਰੀਅਲ ਅਟਾਲ ਨੇ ਵੀ ਪੁਸ਼ਟੀ ਕੀਤੀ ਹੈ ਕਿ ਫਰਾਂਸ ਘਰੇਲੂ ਹਿੰਸਾ ਤੇ 3 ਮਈ ਤੋਂ ਲਗਾਈਆਂ ਜਾਣ ਵਾਲੀਆਂ ਪਾਬੰਦੀਆਂ ਹਟਾਵੇਗਾ, ਪਰ ਨਾਈਟ ਕਰਫਿਊ ਜਾਰੀ ਰਹੇਗਾ ਜੋ ਸ਼ਾਮ 7 ਵਜੇ ਤੋਂ ਸਵੇਰੇ 6 ਵਜੇ ਤੱਕ ਹੈ। ਉਨ੍ਹਾਂ ਕਿਹਾ ਕਿ ਅਪ੍ਰੈਲ ਦੀ ਸ਼ੁਰੂਆਤ ਵਿੱਚ ਦੇਸ਼ ਵਿੱਚ ਅੰਸ਼ਿਕ ਰੂਪ ਨਾਲ ਲਾਕਡਾਊਨ ਦੇ ਸਮੇਂ ਤੋਂ ਬੰਦ ਕੀਤੀਆਂ ਗਈਆਂ ਗੈਰ ਜ਼ਰੂਰੀ ਸਮਾਨ ਦੀਆਂ ਦੁਕਾਨਾਂ ਮੱਧ ਮਈ ਤੋਂ ਪਹਿਲਾਂ ਨਹੀਂ ਖੁੱਲਣਗੀਆਂ। ਕੈਨੇਡਾ ਵਿੱਚ ਕੋਵਿਡ ਦੇ ਨਵੇਂ ਵੈਰੀਐਂਟਸ ਦੇ ਵੱਧਦੇ ਖਤਰੇ ਨੇ ਸਰਕਾਰ ਲਈ ਚਿੰਤਾ ਹੋਰ ਵਧਾ ਦਿੱਤੀ ਹੈ। ਉੱਥੇ ਹੀ ਸਿਹਤ ਅਧਿਕਾਰੀਆਂ ਵੱਲੋਂ ਨਵਾਂ ਵੈਰੀਐਂਟ ਵਧੇਰੇ ਭਿਆਨਕ ਅਤੇ ਖਤਰਨਾਕ ਦੱਸਿਆ ਜਾ ਰਿਹਾ ਹੈ। ਕੋਵਿਡ ਦੇ ਲਗਾਤਾਰ ਵਧਦੇ ਮਾਮਲਿਆਂ ਦੇ ਮੱਦੇਨਜ਼ਰ ਸਰਕਾਰ ਵੱਲੋਂ ਨਵੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਅਜੇ ਵਿੱਚ ਕੈਨੇਡਾ ਤੋਂ ਜੋ ਲੋਕ ਭਾਰਤ ਆਏ ਨੇ ਉਹਨਾਂ ਨੂੰ ਕੋਵਿਡ ਪਾਬੰਦੀਆਂ ਕਾਰਨ ਜਲਦ ਆਪਣੇ ਵਤਨ ਵਾਪਸ ਪਰਤਣ ਦੀ ਅਪੀਲ ਕੀਤੀ ਜਾ ਰਹੀ ਹੈ। ਸਰੀ ਨਿਊਟਨ ਤੋਂ ਲਿਬਰਲ ਐਮਪੀ ਸੁਖ ਧਾਲੀਵਾਲ ਨੇ ਭਾਰਤ ਗਏ ਕੈਨੇਡੀਅਨ ਲੋਕਾਂ ਨੂੰ ਛੇਤੀ ਵਾਪਸ ਪਰਤਣ ਦੀ ਅਪੀਲ ਕੀਤੀ ਹੈ। ਇੱਕ ਟਵੀਟ ਵਿੱਚ ਉਨ੍ਹਾਂ ਕਿਹਾ ਕਿ ਕੋਵਿਡ ਵੈਰੀਐਂਟ ਕੇਸਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਉਨ੍ਹਾਂ ਦੀ ਇੰਡੀਆ ਗਏ ਕੈਨੇਡੀਅਨਾਂ ਨੂੰ ਇਹ ਸਲਾਹ ਹੈ ਕਿ ਉਹ ਜਲਦ ਤੋਂ ਜਲਦ ਵਾਪਸ ਆਉਣ ਦੀ ਕੋਸ਼ਿਸ਼ ਕਰਨ। ਸਰਕਾਰ ਕੋਵਿਡ ਪਾਬੰਦੀਆਂ ਨੂੰ ਸਖਤੀ ਨਾਲ ਲਾਗੂ ਕਰ ਰਹੀ ਹੈ। ਕਾਬਲੇ-ਗੌਰ ਹੈ ਕਿ ਕੋਵਿਡ ਦੇ ਵੱਧਦੇ ਮਾਮਲੇ ਇਸ ਵਕਤ ਸਰਕਾਰ ਲਈ ਵੱਡੀ ਚੁਣੌਤੀ ਸਾਬਿਤ ਹੋ ਰਹੇ ਨੇ। ਕੋਵਿਡ ਟੀਕਾਕਰਨ ਮੁਹਿੰਮ ਵਿੱਚ ਹੋਰ ਤੇਜ਼ੀ ਲਿਆਂਦੀ ਜਾ ਰਹੀ ਹੈ। ਇਸ ਦੇ ਨਾਲ ਹੀ ਲੋਕਾਂ ਨੂੰ ਘਰਾਂ ਦੇ ਅੰਦਰ ਹੀ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਖਾਣ ਪੀਣ ਦੀਆਂ ਜ਼ਰੂਰੀ ਵਸਤਾਂ, ਐਮਰਜੈਂਸੀ ਸੇਵਾਵਾਂ ਨੂੰ ਛੱਡ ਕੇ ਸਾਰੇ ਗੈਰ ਜ਼ਰੂਰੀ ਗਤੀਵਿਧੀਆਂ ਤੇ ਰੋਕ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਭਾਰਤ ਤੋਂ ਕੈਨੇਡਾ ਆਉਣ ਵਾਲੇ ਯਾਤਰੀਆਂ ਵਿੱਚ ਹਰ ਰੋਜ਼ 1 ਜਾਂ 2 ਕੋਰੋਨਾ ਦੇ ਮਾਮਲੇ ਪਾਏ ਜਾ ਰਹੇ ਨੇ, ਜਿਨ੍ਹਾਂ ਦੇ ਮੱਦੇਨਜ਼ਰ ਕੈਨੇਡਾ ਵਾਸੀਆਂ ਵੱਲੋਂ ਭਾਰਤ ਤੋਂ ਕੈਨੇਡਾ ਆਉਣ ਵਾਲੀਆਂ ਉਡਾਣਾਂ ਤੇ ਪਾਬੰਦੀ ਲਗਾਉਣ ਦੀ ਮੰਗ ਵਧਦੀ ਜਾ ਰਹੀ ਹੈ। ਭਾਰਤ ਵਿੱਚ ਪਹਿਲਾਂ ਪਛਾਣਿਆ ਗਿਆ ਵਾਇਰਸ ਦਾ ਨਵਾਂ ਰੂਪ ਹੁਣ BC ਵਿੱਚ ਵੀ ਪਾਇਆ ਗਿਆ ਹੈ। ਇਸ ਹਫ਼ਤੇ ਦੇ ਅਖੀਰ ਵਿੱਚ ਵਧੇਰੀ ਜਾਣਕਾਰੀ ਦੀ ਉਮੀਦ ਕੀਤੀ ਜਾ ਰਹੀ ਹੈ, ਜਿਸ ਵਿੱਚ ਹੁਣ ਤੱਕ ਪਛਾਣੇ ਗਏ 1.617 ਮਾਮਲੇ ਦੀ ਗਿਣਤੀ ਅਤੇ ਵੇਰੀਐਂਟਸ ਵੀ ਸ਼ਾਮਿਲ ਹੈ। ACIV-19 ਰੂਪ ਵਿੱਚ ਭਾਰਤ ਵਿੱਚ ਰਿਕਾਰਡ ਤੋੜ ਮਾਮਲੇ ਦੀ ਗਿਣਤੀ ਨਾਲ ਜੁੜਿਆ ਹੋਇਆ ਹੈ। ਜਾਰੀ ਕੀਤੇ ਬਿਆਨ ਵਿੱਚ BC ਸਿਹਤ ਮੰਤਰਾਲੇ ਦੇ ਅਧਿਕਾਰੀ ਡਾਕਟਰ ਬੋਨੀ ਹੈਨਰੀ ਨੇ ਦੱਸਿਆ ਕਿ ਸੂਬੇ ਵਿੱਚ B1.617 ਵਜੋਂ ਜਾਣੇ ਜਾਂਦੇ ਕੋਵਿਡ ਦੇ ਨਵੇਂ ਵੈਰੀਐਂਟਸ ਦੇ 39 ਕੇਸ ਪਾਏ ਗਏ ਨੇ। ਬੁਲਾਰੇ ਨੇ ਕਿਹਾ ਕਿ ਇਹ ਕੇਸ ਅਪ੍ਰੈਲ ਦੇ ਸ਼ੁਰੂ ਵਿੱਚ ਪਛਾਣੇ ਗਏ ਸਨ, ਪਰ ਉਹਨਾਂ ਨੂੰ ਰਿਪੋਰਟ ਨਹੀਂ ਕੀਤਾ ਗਿਆ ਸੀ ਕਿਉਂਕਿ ਉਸ ਸਮੇਂ B1.617 ਦੀ ਕੋਈ ਚਿੰਤਾ ਜਾਂ ਜਾਂਚ ਅਧੀਨ ਨਹੀਂ ਸੀ। ਸਿਹਤ ਮੰਤਰਾਲੇ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਇਸ ਹਫ਼ਤੇ ਦੇ ਅਖੀਰ ਵਿੱਚ ਵਧੇਰੇ ਜਾਣਕਾਰੀ ਉਪਲਬਧ ਕਰਾਉਣਗੇ, ਜਿਸ ਵਿੱਚ ਹੁਣ ਤੱਕ ਪਛਾਣੇ ਗਏ B1.617 ਮਾਮਲੇ ਦੀ ਗਿਣਤੀ ਅਤੇ ਸੁਭਾਅ ਸ਼ਾਮਿਲ ਹੈ। ਸਿੱਖਸ ਫਾਰ ਹਿਊਮੈਨਿਟੀ ਵੱਲੋਂ ਕੋਰੋਨਾ ਮਹਾਮਾਰੀ ਵਿੱਚ ਮਨੁੱਖਤਾ ਦੀ ਅਹਿਮ ਸੇਵਾ ਕੀਤੀ ਜਾ ਰਹੀ ਹੈ, ਜਿਸ ਤਹਿਤ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਗ੍ਰਾਂਡ ਲਾਈਨ ਟ੍ਰੇਸ ਵਿੱਚ ਕੋਵਿਡ-19 ਫਾਈਜ਼ਰ ਵੈਕਸੀਨ ਦੀ ਪਹਿਲੀ ਡੋਜ਼ ਦੇਣ ਦੇ ਲਈ 22 ਅਪ੍ਰੈਲ ਨੂੰ ਸਵੇਰੇ 10 ਵਜੇ ਤੋਂ ਸ਼ਾਮ 5 ਵਜੇ ਤੱਕ ਕੋਵਿਡ ਵੈਕਸੀਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਵਿੱਚ ਲੋਕਾਂ ਨੂੰ ਫਾਈਜ਼ਰ ਵੈਕਸੀਨ ਦੀ ਪਹਿਲੀ ਡੋਜ਼ ਦਿੱਤੀ ਜਾਏਗੀ, ਜਿਸ ਵਿੱਚ ਲੋਕ ਆਨਲਾਈਨ ਬੁਕਿੰਗ ਕਰਵਾ ਕੇ ਵੈਕਸੀਨ ਦੀ ਡੋਜ਼ ਲੈ ਸਕਦੇ ਨੇ। ਇੱਥੇ ਦੱਸ ਦਈਏ ਕਿ ਸਿੱਖਸ ਫਾਰ ਹਿਊਮੈਨਿਟੀ ਵੱਲੋਂ ਕੋਵਿਡ-19 ਮਹਾਮਾਰੀ ਵਿੱਚ ਮਨੁੱਖਤਾ ਦੀ ਸੇਵਾ ਵਿੱਚ ਆਪਣਾ ਅਹਿਮ ਯੋਗਦਾਨ ਦਿੱਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਇਸ ਸੰਸਥਾ ਵੱਲੋਂ ਕੋਵਿਡ-19 ਵੈਕਸੀਨ ਦੇਣ ਦੇ ਨਾਲ ਸਾਰੇ ਗੁਰੂ ਘਰਾਂ ਵਿੱਚ ਕੋਵਿਡ-19 ਟੈਸਟਿੰਗ ਕਰਦਿਆਂ PPP ਕਿੱਟਾਂ ਵੰਡੀਆਂ ਜਾ ਚੁੱਕੀਆਂ ਨੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਇਹਨਾਂ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਫੈਡਰਲ ਸਰਕਾਰ ਵੱਲੋਂ ਚਲਾਏ ਜਾ ਰਹੇ ਟੀਕਾਕਰਨ ਅਭਿਆਨ ਬਾਰੇ ਵਿਚਾਰ ਵਟਾਂਦਰੇ ਦੇ ਲਈ ਕੈਨੇਡਾ ਭਰ ਦੇ ਫਾਰਮਾਸਿਸਟਾਂ ਨਾਲ ਇੱਕ ਵਰਚੁਅਲ ਮੀਟਿੰਗ ਵਿੱਚ ਹਿੱਸਾ ਲਿਆ। ਇਸ ਮੌਕੇ ਉਹਨਾਂ ਨੇ ਕੋਵਿਡ-19 ਵੈਕਸੀਨ ਵੰਡ ਅਤੇ ਰੋਲ ਆਊਟ ਦੀ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਦੇ ਨਾਲ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਵੀ ਮੌਜੂਦ ਰਹੇ। Thank you so much to Prime Minister Trudeau and Deputy Prime Minister Freeland for joining us today. This is a big honor for all of us, and we're looking forward to sharing some of our experiences rolling out Canada's largest vaccination campaign in history. My name is Christina Tulp, and I'm a pharmacist in Corner Brook, Newfoundland. I'm also the chair of the Canadian Pharmacists Association. I'm joined today by pharmacist colleagues from across the country who have all been administering vaccinations. I'm also joined by Randy, who is a co-op student working for the association, and when she's done,
her day's work. She spends a few hours in the pharmacy in Ottawa doing intake for patients who are coming in to get their vaccines. She also has first-hand experience in addressing vaccine hesitancy, and it is so great to see a future pharmacist already having such an impact. So thank you, Randy. But before we get into all of that, I'd like to turn it over to the Prime Minister to say a few words. Prime Minister? Well, thank you so much, Christina. And I just want to say hi, everyone. Thank you very, very much for your hard work. You guys really are on the front lines of our fight against COVID. Thank you very much. पेड सिक लीव संबंधी बिल डिगन तो बाद विरोधी धी लीडर एंड्रिया हाथवत ਵੱਲੋਂ ਇੱਕ ਵਾਰ ਮੁੜ ਫੋਰਡ ਸਰਕਾਰ ਤੇ ਸਾਇੰਸ ਟੇਬਲ ਅਤੇ ਹੈਲਥ ਕੇਅਰ ਡਾਕਟਰਾਂ ਦੀ ਸਲਾਹ ਮੁਤਾਬਿਕ ਨਾ ਚੱਲਣ ਦੇ ਦੋਸ਼ ਲਗਾਏ ਗਏ ਨੇ। ਉਹਨਾਂ ਆਖਿਆ ਕਿ ਡਾਕਟਰ ਲਾਰੈਂਸ ਲੋ ਵੱਲੋਂ 5 ਕੇਸ ਆਉਣ ਤੋਂ ਬਾਅਦ ਬਿਜ਼ਨਸ ਅਦਾਰਾ ਆਰਜ਼ੀ ਤੌਰ ਤੇ ਬੰਦ ਕਰਨ ਸੰਬੰਧੀ ਲਏ ਗਏ ਫੈਸਲੇ ਨੂੰ ਲੈ ਕੇ ਸਰਕਾਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਓਨਟਾਰੀਓ ਦੇ ਲੇਬਰ ਮਿਨਿਸਟਰ ਨੇ ਆਪਣਾ ਪਲੜਾ ਫੈਡਰਲ ਬਜਟ ਨੂੰ ਨਿਰਾਸ਼ਾਜਨਕ ਦੱਸ ਕੇ ਝਾੜਿਆ ਤੇ ਕਿਹਾ ਕਿ ਸਰਕਾਰ ਨੇ ਪੇਡ ਸਿਕ ਲੀਵ ਲਈ ਸਾਰਥਕ ਕਦਮ ਨਹੀਂ ਚੁੱਕੇ। In Ontario's ICUs, there are some 770 or so patients, people with COVID-19 who are literally struggling to breathe. Ontario is in an absolute crisis with this virus. Yesterday, against all evidence, the government claimed that they were following expert advice from the science table and from other doctors and experts about how to handle this crisis. And of course, we now know that Dr. Lowe has in fact started to shut down businesses where COVID-19 is spreading. The Minister of Labour, Training and Skills Development. Well, thank you very much, Mr. Speaker. Of course, we saw the news this morning with the local decision by Dr. Lowe. We're working closely with Public Health. But I have to say, Mr. Speaker, we are truly disappointed with the federal budget that we heard yesterday. In fact, the federal government worked with the provinces at the beginning of this pandemic to ensure that job-protected leave was the responsibility of the provinces. That's why we moved forward, the first in the country, to ensure that there was job-protected leave, including job-protected leave for those who are getting vaccinated. And the federal government was going to step up with paid sick days. Mr. Speaker, $100 billion more in new spending federally, no improvements to the sick pay program, but I want every worker in the province to know that we have Response? ਬਰੈਂਪਟਨ ਸੈਂਟਰ ਤੋਂ ਐਮਪੀਪੀ ਸਾਰਾ ਸਿੰਘ ਨੇ ਕਿਹਾ ਕਿ ਫੈਡਰਲ ਸਰਕਾਰ ਵੱਲੋਂ ਐਕਸਪਰਟ ਐਡਵਾਈਸ ਨੂੰ ਹਮੇਸ਼ਾ ਅੱਖੋਂ ਪਰੋਖੇ ਕੀਤਾ ਗਿਆ ਹੈ। ਇਹੀ ਕਾਰਨ ਹੈ ਕਿ ਅੱਜ ਹੌਟ ਸਪੌਟ ਅੰਦਰ ਆਈਸੀਯੂ ਵਿੱਚ ਬੈੱਡਸ ਦੀ ਘਾਟ ਹੈ ਅਤੇ ਮਰੀਜ਼ਾਂ ਨੂੰ ਹੋਰ ਰੀਜਨਾਂ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੈ। ਉਹਨਾਂ ਆਖਿਆ ਕਿ ਸਰਕਾਰ ਨੇ ਹਮੇਸ਼ਾ ਵਰਕਰਾਂ ਦੀ ਸੁਰੱਖਿਆ ਅਤੇ ਪੇਡ ਸਿਕ ਲੀਵ ਨੂੰ ਨਕਾਰਿਆ ਹੈ। ਸਿਹਤ ਮੰਤਰੀ ਕ੍ਰਿਸਟੀਨ ਇਲੀਅਟ ਨੇ ਦਾਅਵਾ ਕੀਤਾ ਕਿ ਸਰਕਾਰ ਨੇ ਯੋਗ ਕਦਮ ਚੁੱਕੇ ਨੇ ਅਤੇ ਹਰ ਮਰੀਜ਼ ਨੂੰ ਆਈਸੀਯੂ ਵਿੱਚ ਬੈੱਡ ਮਿਲ ਰਿਹਾ ਹੈ। For months, experts, including members of the Premier's own science table, have been sounding the alarm about dangerously high ICU levels. And today we learn that there are over 760 people fighting for their lives in Ontario ICU, Speaker. But the Premier failed to act. They failed to implement paid sick days. They failed to vaccinate workers in hotspots. And now ICUs in communities like Brampton are overflowing. Pediatric hospitals are sacrificing their beds. Patients are being transferred to hospitals around the province outside of their communities, Speaker. And doctors and nurses are being put in a horrific position of having to make decisions on who will receive life-saving supports and who will not. Speaker, Question. Why? With all of the evidence in front of this government, all of the warnings from their own science tables and medical experts, does this government continue to ignore the crisis in our ICUs? Minister of Health. Thank you very much, Speaker. Well, we have been listening to the experts all along. We have been listening to their evidence. And I think one thing is really important, Speaker, and I would say to the member opposite through you, that the Speaker is alleging that there is a triage protocol in place in Ontario. There is not. There is not. Sure. That is something, what we are doing is building capacity in our hospitals. We are making sure there's two aspects to what we need to deal with here.
ਐਨਡੀਪੀ ਆਗੂ ਜਗਮੀਤ ਸਿੰਘ ਨੇ ਕਿਹਾ ਕਿ ਬੇਸ਼ੱਕ ਲਿਬਰਲ ਸਰਕਾਰ ਨੇ ਥਰੋਨ ਆਫ ਸਪੀਚ ਦੌਰਾਨ ਯੂਨੀਵਰਸਲ ਫਾਰਮਾ ਕੇਅਰ ਸੰਬੰਧੀ ਦਾਅਵੇ ਕੀਤੇ ਸਨ, ਉਹ ਇਸ ਤੋਂ ਭੱਜ ਰਹੇ ਨੇ। ਉਨ੍ਹਾਂ ਕਿਹਾ ਕਿ ਚਾਈਲਡ ਕੇਅਰ ਸੰਬੰਧੀ 27 ਸਾਲ ਤੋਂ ਲਿਬਰਲ ਪਾਰਟੀ ਵੱਲੋਂ ਵਾਅਦਾ ਕੀਤਾ ਜਾ ਰਿਹਾ ਪਰ ਹਾਲੇ ਤੱਕ ਪੂਰਾ ਨਹੀਂ ਹੋ ਪਾਇਆ। ਅਕਸਰ ਵੀ ਲਿਬਰਲ ਪਾਰਟੀ ਆਪਣੇ ਵਾਅਦੇ ਤੋੜਦੀ ਰਹਿੰਦੀ ਹੈ। ਸਿੰਘ ਮੁਤਾबिक ਇਸ ਮਹਾਮਾਰੀ ਦੌਰਾਨ ਸਿਰਫ ਲੋਅਰ ਕਲਾਸ ਭੁਗਤ ਰਹੀ ਹੈ ਤੇ ਅਮੀਰ 1% ਕੈਨੇਡੀਅਨਸ ਤੇ ਟੈਕਸ ਨਹੀਂ ਲਗਾਏ ਗਏ। ਸਿੰਘ ਮੁਤਾबिक ਬੇਸ਼ੱਕ ਲੋਕਾਂ ਦੀ ਬਾਹ ਨਹੀਂ ਫੜੀ ਗਈ ਪਰ ਫਿਰ ਵੀ ਮਹਾਮਾਰੀ ਦੌਰਾਨ ਉਹ ਲੋਕਾਂ ਨੂੰ ਚੋਣਾਂ ਵਿੱਚ ਨਹੀਂ ਧੱਕਣਗੇ। Record numbers of cases, field hospitals being set up, people getting sick, racialized people, frontline workers, essential workers being sick, poorest communities in our country, some of the poorest communities have the highest rates of infection and the lowest rates of vaccination. In that context, Canadians were asked the question, would they like an election right now? And they said it would be unfair and unsafe. I absolutely agree. In fact, I would add irresponsible. It would be irresponsible for a leader at this time, at this stage of the pandemic, to in any way trigger an election. So I've made it really clear, no, I'm not going to be irresponsible. I'm going to do what's in the best interest of Canadians. But there's lots of ways to critique what the Liberals have done. One of the biggest problems in this budget is the question that was on so many people's minds, who's going to pay the price of this pandemic? Who's going to pay for the recovery? And the Liberals have answered really clearly that it's not going to be the ultra-rich. They did not bring in any wealth tax on the ultra-rich. They did not bring in the measures that were required to get after the fact that you got web giants and some of the wealthiest people, the richest people in our country, the 44 richest billionaires that increased their wealth by $62 billion, and after this budget, they're not going to have to pay anything more. That is wrong. That was a choice that this Liberal government made, and that was a wrong choice. ਅਲਬਰਟਾ ਦੇ ਪ੍ਰੀਮੀਅਰ ਜੌਸਨ ਕੈਨੀ ਨੇ ਪ੍ਰੋਵਿੰਸ ਅੰਦਰ ਕੋਵਿਡ-19 ਵੈਕਸੀਨ ਰੋਲ ਆਊਟ ਪ੍ਰਕਿਰਿਆ ਬਾਰੇ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੇ ਐਸਟਰਾਜੈਨੇਕਾ ਵੈਕਸੀਨ ਲਈ ਰਜਿਸਟ੍ਰੇਸ਼ਨ ਕਰਾਉਣ ਵਾਲੇ ਅਲਬਰਟਾ ਵਾਸੀਆਂ ਦੀ ਸ਼ਲਾਘਾ ਵੀ ਕੀਤੀ ਹੈ। ਉਹਨਾਂ ਕਿਹਾ ਕਿ ਅਲਬਰਟਾ ਵਾਸੀਆਂ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਵੈਕਸੀਨ ਲਈ ਰਜਿਸਟ੍ਰੇਸ਼ਨ ਕਰਵਾਈ ਜਾ ਰਹੀ ਹੈ। ਉਹਨਾਂ ਦੱਸਿਆ ਕਿ ਵੈਕਸੀਨ ਕਾਰਨ ਵਾਇਰਸ ਦਾ ਫੈਲਾਅ 60 ਤੋਂ 70% ਰੁਕਿਆ ਹੈ। Today, I'd like to provide an update on the vaccine rollout and how it has picked up the pace in the last couple of days. But first, I want to say thank you. Thank you to all those Albertans aged 40 and older who've already signed up and showed up to get the AstraZeneca vaccine. I'm encouraged to see much more activity at the walk-in sites and higher number of appointment bookings. I myself booked AstraZeneca, the appointment online at 8 a.m. this morning, and I have to say I was impressed at how easy it was. I was put into the online queue. I got real-time updates on how many people were ahead of me and how long my wait was, which I think was about 7 minutes. And at the end, I filled out a simple form and got to pick my time, which will be on Thursday. So thank you to the folks at AHS for creating such a convenient process for everyone. ਹਾਊਸ ਆਫ ਕਾਮਨਸ ਵਿੱਚ ਵਿਰੋਧੀ ਧਿਰ ਦੇ ਲੀਡਰ ਐਰੀਨੋ ਟੂਲ ਨੇ ਕੈਨੇਡਾ ਵਿੱਚ ਤੀਜੀ ਲਹਿਰ ਦੌਰਾਨ ਚੱਲ ਰਹੀ ਵੈਕਸੀਨ ਪ੍ਰਕਿਰਿਆ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਇਸ ਵੇਲੇ ਕੋਵਿਡ-19 ਕਾਰਨ ਸਥਿਤੀ ਗੰਭੀਰ ਬਣੀ ਹੋਈ ਹੈ ਤੇ ਕੈਨੇਡਾ ਦੇ ਵਿੱਚ ਫੈਡਰਲ ਸਰਕਾਰ ਵੱਲੋਂ ਚਲਾਈ ਵੈਕਸੀਨ ਪ੍ਰਕਿਰਿਆ ਬੇहद ਮੱਠੀ ਰਫ਼ਤਾਰ ਦੇ ਨਾਲ ਚੱਲ ਰਹੀ ਹੈ। ਮੈਨੀਟੋਬਾ ਵਰਗੇ ਪ੍ਰੋਵਿੰਸ ਨੂੰ ਕੋਰੋਨਾ ਵੈਕਸੀਨ ਮੰਗਵਾਉਣ ਲਈ ਦੂਜੇ ਦੇਸ਼ਾਂ ਤੇ ਨਿਰਭਰ ਕਰਨਾ ਪੈ ਰਿਹਾ ਹੈ, ਜਿਸ ਦਾ ਜਵਾਬ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿੱਤਾ। Mr. Speaker, the third wave of COVID-19 is ravaging Canada. We are in this situation because the federal government didn't secure enough supply of vaccines fast enough to prevent it. Today, the government of Manitoba had to secure help from North Dakota to vaccinate essential workers. How many Canadians will have to be vaccinated in the United States because of this Prime Minister's failure to secure vaccines? Right Honourable Prime Minister. Mr. Speaker, it's important in this House that we be grounded in facts. Our plan is working and we're getting more vaccines than anticipated. We've now delivered over 13.3 million doses to provinces and territories, with more than 10 million doses of vaccine already having been administered. Thanks to the tireless work of officials to accelerate vaccine deliveries, we are now in the top 3 of G7 and G20 countries. ਮਿਸੀਸਾਗਾ ਮਾਲਟਨ ਦੇ ਐਮਪੀਪੀ ਦੀਪਕ ਆਨੰਦ ਨੇ ਨੈਸ਼ਨਲ ਵਲੰਟੀਅਰ ਡੇ ਦੀ ਅਹਿਮੀਅਤ ਬਾਰੇ ਵਿਚਾਰ ਚਰਚਾ ਕੀਤੀ। ਇਸ ਮੌਕੇ ਉਹਨਾਂ ਨੇ ਓਨਟਾਰੀਓ ਭਰ ਦੇ ਵਲੰਟੀਅਰਾਂ ਦੀ ਉਹਨਾਂ ਦੇ ਸਮਾਜ ਪ੍ਰਤੀ ਯੋਗਦਾਨ ਦੀ ਸ਼ਲਾਘਾ ਵੀ ਕੀਤੀ। ਉਹਨਾਂ ਕਿਹਾ ਕਿ ਖਾਸ ਕਰਕੇ ਕੋਵਿਡ-19 ਮਹਾਮਾਰੀ ਦੇ ਭਿਆਨਕ ਸਮੇਂ ਆਪਣਾ ਸਭ ਕੁਝ ਦਾਅ ਤੇ ਲਗਾ ਕੇ ਵੀ ਲੋਕਾਂ ਦੀ ਜਾਨਾਂ ਬਚਾਈਆਂ ਗਈਆਂ। Hi, this is Deepak Anand, your MPP for Mississauga Malton. This week is National Volunteering Week, an excellent opportunity to thank and celebrate the millions of volunteers across our province that help our clubs and charities truly thrive. Across Canada, last year,
12.7 million people contributed over 1.7 billion hours of volunteer work with economic contribution valued at over $55 billion. Volunteering has become even more crucial during the pandemic. Over the last 12 months, I'm extremely proud to say our residents have stepped up and volunteered at food banks, religious organizations, community cleanups, and retirement homes. On top of that, there are many informal volunteers we have in our community who, through their random act of kindness, embody the spirit of neighbors helping neighbors. ਕੈਨੇਡਾ ਦੇ ਵਿੱਚ ਜਿੱਥੇ ਕੋਵਿਡ-19 ਵੈਕਸੀਨ ਦੀ ਸਪਲਾਈ ਕੀਤੀ ਜਾ ਰਹੀ ਹੈ ਉੱਥੇ ਹੀ ਨੋਵਾ ਸਕੋਸ਼ੀਆ ਨੂੰ ਵੀ ਕੋਵਿਡ-19 ਵੈਕਸੀਨ ਦੀ ਪਹਿਲੀ ਡੋਜ਼ ਮਿਲ ਗਈ ਹੈ। ਨੋਵਾ ਸਕੋਸ਼ੀਆ ਸਿਹਤ ਵਿਭਾਗ ਦੇ ਮੁੱਖ ਮੈਡੀਕਲ ਅਧਿਕਾਰੀ ਡਾਕਟਰ ਰਾਬਰਟ ਸਟਰੋਂਗ ਨੇ ਵੈਕਸੀਨ ਦੀ ਪਹਿਲੀ ਖੁਰਾਕ ਮਿਲਣ ਤੋਂ ਬਾਅਦ ਪੱਤਰਕਾਰਾਂ ਨੂੰ ਸੰਬੋਧਨ ਕੀਤਾ। I got a dose of Pfizer vaccine. Simply, that's the vaccine that we're using at the healthcare worker clinics. I was asked before, was I going to get AstraZeneca vaccine? I said no, because I have a choice. If I had taken an AstraZeneca vaccine, that would have been a vaccine that somebody 55 to 64 who has no other choice, they wouldn't have been able to use that vaccine. So I'm happy to get either, whatever vaccine's available. This is the vaccine through the healthcare worker clinic that I'm getting, and I'm very happy to get my first dose of vaccine. What is the trigger or threshold that causes public health to decide when it's time to open up to a new age group? We really look at it twice a day. We look at the number of the appointments we have. We really look at the vaccine supply, when the appointments, the people coming in to book at when a certain age group is starting to slow down. So we look at that on a daily, if not multiple times a day, and to get a sense of. But we always have to do it within our available vaccine supply. ओंटारियो ਵਿੱਚ ਹੁਣ ਐਸਟਰਾਜੈਨੇਕਾ ਕੋਵਿਡ-19 ਵੈਕਸੀਨੇਸ਼ਨ ਲਈ ਉਮਰ ਘਟਾ ਕੇ 40 ਸਾਲ ਤੇ ਉਸ ਤੋਂ ਵੱਧ ਕਰ ਦਿੱਤੀ ਗਈ ਹੈ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਆਪਣੀਆਂ ਪਹਿਲੀਆਂ ਡੋਜ਼ਾਂ ਲਈ ਆਪਣਾ ਨਾਮ ਰਜਿਸਟਰ ਕਰਵਾ ਰਹੇ ਨੇ। ਇਸ ਦੇ ਨਾਲ ਹੀ ਵਿਰੋਧੀ ਧਿਰਾਂ ਦੇ ਆਗੂ ਵੀ ਵੈਕਸੀਨੇਸ਼ਨ ਕਰਾਉਣ ਲਈ ਕਾਹਲੇ ਨੇ। ਜਦੋਂ ਟਰੂਡੋ ਨੂੰ ਇਹ ਪੁੱਛਿਆ ਗਿਆ ਕਿ ਹੁਣ ਜਦੋਂ ਉਮਰ ਘਟਾਏ ਜਾਣ ਕਾਰਨ ਉਹ ਵੀ ਯੋਗ ਨੇ ਤਾਂ ਅਜੇ ਵਿੱਚ ਕੀ ਉਹ ਵੈਕਸੀਨੇਸ਼ਨ ਕਰਾਉਣਗੇ ਤਾਂ ਟਰੂਡੋ ਨੇ ਆਖਿਆ ਕਿ ਉਹਨਾਂ ਦਾ ਸਟਾਫ ਉਹਨਾਂ ਲਈ ਅਪਾਇੰਟਮੈਂਟਸ ਫਿਕਸ ਕਰ ਰਿਹਾ ਹੈ। ਮੰਗਲਵਾਰ ਨੂੰ ਫਾਰਮਾਸਿਸਟ ਨਾਲ ਵਰਚੁਅਲ ਮੀਟਿੰਗ ਦੌਰਾਨ ਫਰੀਲੈਂਡ ਨੂੰ ਵੀ ਇਹੋ ਸਵਾਲ ਪੁੱਛਿਆ ਗਿਆ ਤੇ ਉਹਨਾਂ ਆਖਿਆ ਕਿ ਉਹ ਵੀ ਜਲਦ ਟੀਕਾਕਰਨ ਕਰਾਉਣਗੇ। ਉਹਨਾਂ ਆਖਿਆ ਕਿ ਉਹਨਾਂ ਦੇ ਬੱਚੇ ਆਨਲਾਈਨ ਅਪਾਇੰਟਮੈਂਟਸ ਲਈ ਜ਼ੋਰ ਲਗਾ ਰਹੇ ਨੇ ਪਰ ਅਜੇ ਅਸੀਂ ਵੇਟ ਲਿਸਟ ਤੇ ਆ। ਇਸ ਦੌਰਾਨ ਕੰਜ਼ਰਵੇਟਿਵ ਆਗੂ ਐਰਨ ਓਟੂਲ ਨੇ ਆਖਿਆ ਕਿ ਉਹਨਾਂ ਨੂੰ ਅਪਾਇੰਟਮੈਂਟ ਮਿਲ ਚੁੱਕੀ ਹੈ। ਇਸ ਹਫ਼ਤੇ ਦੇ ਅੰਤ ਵਿੱਚ ਉਹ ਟੀਕਾਕਰਨ ਕਰਾਉਣਗੇ। ਐਨਡੀਪੀ ਆਗੂ ਜਗਮੀਤ ਸਿੰਘ ਨੂੰ ਓਟਾਵਾ ਵਿੱਚ ਬੁੱਧਵਾਰ ਨੂੰ ਵੈਕਸੀਨੇਸ਼ਨ ਲਈ ਅਪਾਇੰਟਮੈਂਟ ਮਿਲੀ ਹੈ। ਗ੍ਰੀਨ ਪਾਰਟੀ ਆਗੂ ਅਨੇਮੀ ਪਾਲ ਵੀ ਵੈਕਸੀਨੇਸ਼ਨ ਲਗਵਾਉਣ ਲਈ ਅਪਾਇੰਟਮੈਂਟਸ ਲੈਣ ਵਾਲਿਆਂ ਦੀ ਕਤਾਰ ਵਿੱਚ ਨੇ। ਫਿਲਹਾਲ ਵਰਡ ਨਿਊਜ਼ ਵਿੱਚ ਨਹੀਂ ਦੇਸ਼ ਨਾਲ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਚੜ੍ਹਦੀਕਾ ਟਾਈਮ ਟੀਵੀ ਤੇ ਧੰਨਵਾਦ।